ਦਾ ਵੀਰ ਗੁਰਜੰਟ ਧਨੌਲਾ। ਇਹ ਵੀਡੀਓ ਬਣਦੀ ਹੈ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਸੰਗਰੂਰ ਰੋਡ ਧਨੌਲਾ ਜ਼ਿਲ੍ਹਾ ਬਰਨਾਲਾ ਦੇ ਵਿੱਚੋਂ। ਅਤੇ ਇਧਰਲੀ ਸਾਈਡ 'ਤੇ ਸਟੈਂਡਰਡ ਆਇਆ ਖੜ੍ਹਾ, ਇਹਦੀ ਵਾਰੀ ਹੈ। ਇਦੂ ਬਾਅਦ ਉਹ ਸੁਣ ਲਿਖਾ। ਆਪਾਂ ਨੇ ਇੱਥੇ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ ਮਿਸਤਰੀ ਗੁਰਜੰਟ ਸਿੰਘ ਧਨੌਲਾ ਅਤੇ ਮਿਸਤਰੀ ਜਗਤਾਰ ਸਿੰਘ ਸੋਨਾ ਲਿਕਾ 60 DI ਦੇ ਗੇਅਰ ਦੀ ਤਬਦੀਲੀ ਕੀਤੀ ਆ। ਅਤੇ ਜੋ ਇਹਦਾ ਗੇਅਰ ਹੈਗਾ ਆਪਾਂ ਨੇ ਲੋ ਮੀਡੀਅਮ ਕੀਤਾ ਗਾ, ਜਿਹਨੂੰ 3 ਗੇਅਰ ਵੀ ਕਹਿ ਦਿੰਦੇ ਨੇ, ਅਤੇ ਕੁਛ ਬੰਦੇ ਕੁਛ ਕੰਪਨੀ ਵਾਲੇ ਝੋਟਾ ਗੇਅਰ ਵੀ ਕਹਿੰਦੇ ਨੇ ਇਹਨੂੰ। ਅਤੇ ਇਹਦੇ ਵਿੱਚ ਤਬਦੀਲੀ ਕੀਤੀ ਹੈ। ਇਹ ਬਾਈ ਆਏ ਨੇ ਕੋਟੀ ਸਿੰਘ ਅੰਗਨਿਓ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅਤੇ ਜਿਹੜਾ ਲੀਵਰ ਆਪਾਂ ਨੇ ਇੱਥੇ ਲਾਇਆ ਗਾ, ਆਹ ਲੀਵਰ ਉਹਦੇ ਲਾਇਆ ਗਾ, ਅਤੇ ਇਹ ਗੇਅਰ ਦੇ ਵਿੱਚ ਤਬਦੀਲੀ ਕੀਤੀ ਹੈਗੀ ਹੈਪੀ ਸੀਟਰ ਵਾਸਤੇ, ਸੁਪਰ ਸੀਟਰ ਕਹਿੰਦੇ ਜਿਹਨੂੰ। ਅਤੇ ਆ ਜਾਓ ਉਰੇ ਆ ਜਾਓ ਜੀ, ਜੇ ਤਾਂ ਇੱਥੇ ਇੱਧਰ ਆਇਓ ਯਾਰ। ਇਹ ਬਾਈ ਆਏ ਨੇ ਆਪਣੇ ਕੋਲ ਪਿੰਡ ਕਿਸ਼ਨਪੁਰੇ ਤੋਂ, ਅਤੇ ਇਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ। ਅਤੇ ਇਦੋਂ ਬਾਅਦ ਇਹ ਤੋਂ ਬਾਅਦ ਟਰੈਕਟਰ ਇਹ ਅੱਜ ਜਾ ਰਿਹਾ 13 ਤਰੀਕ 10ਵਾਂ ਮਹੀਨਾ 2021। ਅਤੇ ਇਦੋਂ ਬਾਅਦ ਜਿਹਨਾਂ ਨੇ ਪਿੱਛੇ ਤੁਸੀਂ ਟਰੈਕਟਰ ਦੇਖ ਰਹੇ ਹੋ ਉਹਦੇ ਲੱਗ ਰਿਹਾ ਲੋ ਮੀਡੀਅਮ ਗੇਅਰ। ਇਦੋਂ ਬਾਅਦ ਆਪਾਂ ਕੱਲ੍ਹ ਨੂੰ ਉਹ ਤੋਰਾਂਗੇ ਟਰੈਕਟਰ, ਅਤੇ ਆਪਾਂ ਬਾਈਆਂ ਨਾਲ ਗੱਲਬਾਤ ਕਰ ਦੇਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਜੀ ਆਪਣਾ? ਕਿਸ਼ਨਪੁਰਾ ਜੀ। ਇਹ ਬਾਈ ਕਿਸ਼ਨਪੁਰੇ ਤੋਂ ਆਏ ਨੇ, ਤੁਹਾਨੂੰ ਕਿੱਥੋਂ ਪਤਾ ਲੱਗਿਆ ਜੀ ਵੀ ਧਨੌਲੇ ਗੇਅਰ ਦੀ ਤਬਦੀਲੀ ਕਰਦੇ ਨੇ? ਅਸੀਂ ਵੀਡੀਓ ਵੇਖੀ ਸੀ ਜੀ ਯੂਟਿਊਬ 'ਤੇ। ਅੱਛਾ, ਵੀਡੀਓ ਦੇਖੀ, ਤੁਹਾਨੂੰ ਕੀ ਲੋੜ ਪੈ ਗਈ ਇਹ ਗੇਅਰ ਦੀ ਤਬਦੀਲੀ ਕਰਾਉਣ ਖਾਤਰ? ਅਸੀਂ ਹੁਣ ਸੁਪਰ ਸੀਟਰ ਚਲਾਉਣਾ ਜੀ ਇਹਦੇ। ਸੁਪਰ ਸੀਟਰ ਚਲਾਉਣਾ ਗਾ ਜੀ। ਠੀਕ ਆ। ਅਤੇ ਲੈ ਆ ਜਾ ਵੀਡੀਓ। ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਵੀਰ ਗੁਰਜੰਟ ਸਿੰਘ ਧਨੌਲਾ ਅਤੇ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚੋਂ ਬੋਲਦਾ। ਇਹ ਵੀਰ ਆਪਣੇ ਕੋਲ ਗੇਅਰ ਦੀ ਤਬਦੀਲੀ ਕਰਾਉਣ ਵਾਸਤੇ ਅਤੇ ਪਹੁੰਚੇ ਨੇ ਸੋਨਾ ਲਿਕਾ DI 60। ਅਤੇ ਹੋਰ ਵੀ ਵੀਰਾਂ ਨੂੰ ਮੈਂ ਦੱਸਦਾ ਵੀ ਜਿਵੇਂ ਮੋਦੀ ਸਰਕਾਰ ਹੈਗੀ ਨਵੇਂ ਨਵੀਆਂ ਤਬਦੀਲੀਆਂ ਕਰੀ ਜਾਂਦੀਆਂ, ਜਿਵੇਂ ਹੁਣ ਮੰਡੀ ਦੇ ਵਿੱਚ ਤਬਦੀਲੀ ਕਰੀ ਆ ਵੀ ਜੋ ਸੈਂਟਰ ਸਰਕਾਰ ਹੈਗੀ ਉਹਦੇ ਬੰਦੇ ਆ ਕੇ ਵਰਕਚਰ ਆ ਜਿਹੜਾ ਉਹਨੂੰ ਚੈੱਕ ਕਰਨਗੇ, ਉਹਦੇ ਹਿਸਾਬ ਨਾਲ ਦਾਣਾ ਖਰੀਦਿਆ ਜਾਊਗਾ। ਉਸੇ ਤਰ੍ਹਾਂ ਹੀ ਤਬਦੀਲੀਆਂ ਕਰੀ ਜਾਂਦੀਆਂ ਵੀ ਜਿਹੜੀ ਅੱਗ ਹੈਗੀ ਅਸੀਂ ਕਰਜ਼ਿਆਂ ਨੂੰ ਅੱਗ ਨਹੀਂ ਲੱਗਣ ਦੇਣੀ। ਮੋਦੀ ਸਰਕਾਰ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਨਹੀਂ ਅੱਗ ਲੱਗਣ ਦੇਣੀ ਤਾਂ ਸਾਡੇ ਕੋਲ ਝੋਟੇ ਜਿਹੜੇ 7-7 ਲੱਖ ਦੇ ਘਰੇ ਖੜ੍ਹੇ ਨੇ, ਅਸੀਂ ਉਹਨਾਂ ਨੂੰ ਤਿਆਰ ਕਰ ਲਵਾਂਗੇ। ਬਾਈ ਜਿਹਦੇ ਕੋਲ 2-2.5 ਲੱਖ ਰੁਪਏ ਦਾ ਟਰੈਕਟਰ ਹੈ ਉਹਨੂੰ ਡਰਨ ਦੀ ਲੋੜ ਨਹੀਂ, ਸਾਡੇ ਕੋਲ ਲਿਆਓ, ਲੋ ਮੀਡੀਅਮ ਗੇਅਰ ਲਵਾਓ, ਸੁਪਰ ਸੀਟਰ ਚਲਾਓ, ਚਾਹੇ ਕਿਹੜੀ ਮਰਜ਼ੀ ਸੰਦ ਹੋਰ ਆ ਇੱਦੋਂ ਉਹ ਵੀ ਚੱਲੂਗਾ। ਅਤੇ ਇਹ ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰ ਦਾਂਗਾ ਵੀ ਕਿਸੇ ਵੀਰ ਨੂੰ ਘਬਰਾਉਣ ਦੀ ਲੋੜ ਨਹੀਂ, ਸਾਡੇ ਕੋਲ ਲਿਆ ਕੇ ਅਤੇ ਗੇਅਰ ਦੀ ਤਬਦੀਲੀ ਕਰਾਓ। ਕਿਸੇ ਸਰਕਾਰ ਤੋਂ ਡਰਨ ਦੀ ਲੋੜ ਨਹੀਂ, ਕਾਨੂੰਨ ਵੀ ਰਾਤਾਂ ਹੀ ਹੋਣਗੇ ਅਤੇ ਕਰਜ਼ਿਆਂ ਨੂੰ ਅੱਗ ਵੀ ਅਗਤੀਆਂ ਹੀ ਲਾਵਾਂਗੇ। ਅਤੇ ਜੇ ਕੋਈ ਆਪਾਂ ਨੂੰ ਫਿਰ ਵੀ ਦਿੱਕਤ ਆਉਂਦੀ ਹੈ ਤਾਂ ਆਪਾਂ ਗੇਅਰ ਲਾ ਦਿਆਂਗੇ। ਇੰਨਾ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੇ, ਆ ਟਰੈਕਟਰ ਲੋ ਮੀਡੀਅਮ ਹਾਈ ਕਰਿਆ ਗਾ, ਇਹ ਤੁਹਾਨੂੰ ਹੁਣ ਤੋਰ ਕੇ ਦਿਖਾਵਾਂਗੇ। ਪਹਿਲੇ ਲੋ 'ਚ ਆ ਵੀਰੇ, ਹੁਣ ਟਰੈਕਟਰ ਦਾ ਤੋਰਾ ਦੇਖੋ, ਆਹ ਗੇਅਰ ਲਾਇਆ ਵੀਰੇ ਲੋ ਮੀਡੀਅਮ, ਇਹ ਪਾਤਾ ਹੁਣ ਦੇਖੋ, ਹੁਣ ਤੋਰਾ ਦੇਖੋ ਵੀਰੇ ਟਰੈਕਟਰ ਦਾ। ਵੀਰੇ ਦੂਜਾ ਗੇਅਰ ਲਾਤਾ ਦੇਖੋ ਤੋਰਾ, ਹੁਣ ਤੀਜਾ ਗੇਅਰ ਆ ਵੀਰੇ ਦੇਖੋ ਟਰੈਕਟਰ ਤੋਰਾ ਦੇਖੋ ਤੁਸੀਂ, ਹੁਣ ਚੌਥਾ ਗੇਅਰ ਲਾਤਾ ਵੀਰੇ ਟਰੈਕਟਰ ਦਾ, ਆ ਵੀਰੇ ਬੈਕ ਗੇਅਰ ਲਾਤਾ ਟਰੈਕਟਰ ਦਾ,
आ हुण हाई गेयर पाता वीरे, देखो किन्ना फर्क आ दोनों गेयरां 'च।